वाहिगुरु जी का खालसा वाहिगुरु जी की फतेह. So welcome to the Everyday Sikhi show, a weekly show based on daily lives and how we can relate Sikhi to it and how Gurbani can help us. So ये हफ्ते पर जो show Everyday Sikhi show है, फिर अपने नित्य जीवन विच किस तरह गुरबाणी ता सिक्खी साडे जीवन विच लाभ दे सकदा है ते मदद कर सकदी है. So आज दे show विच तंबाकू दी गल करने, we're going to be talking about tobacco in today's show, and we've got a special guest in our show today. So आज दे show विच भाई बलराज सिंह जी जो ओल्डबरी रहिंदे आ बर्मिंघम दे विच, अज ਉਹ ਅਸੀਂ ਉਹਨਾਂ ਨਾਲ ਵਿਚਾਰ ਕਰਨੀ ਆ. ਸੋ ਫਤਿਹ ਦੀ ਸਾਂਝ ਕਰਦੇ ਭਾਈ ਸਾਹਿਬ ਉਹਨਾਂ ਨਾਲ. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ. So before the reason why we're doing this show, ਇਹ show ਕਿਉਂ ਕਰ ਰਹੇ ਆ ਕਿਉਂਕਿ ਤੰਬਾਕੂ ਜਿਹੜਾ ਆ ਇਹ ਅਫੈਕਟਸ ਵੀ ਅੱਗੇ ਹੁੰਦਾ ਸੀ ਅਸੀਂ ਕਹਿੰਦੇ ਲੋਕੀ ਪੀਂਦੇ ਤੰਬਾਕੂ that the non-Sikhs drink take tobacco. However, it's sad to say that those who are from Sikh heritage, ਜਿਹੜੇ ਸਿੱਖ ਧਰਮ ਦੇ ਵਾਰਿਸ ਆ, ਜੋ ਉਹਨਾਂ ਦੇ ਦਾਦੇ ਪੜਦਾਦੇ ਗੁਰੂ ਕੇ ਸਿੱਖ ਹੁੰਦੇ ਸੀ, ਅੱਜ ਨੌਜਵਾਨ ਜਿਹੜੇ ਆ ਅੱਜ ਉਹ ਵੀ ਤੰਬਾਕੂ ਪੀਣ ਲੱਗ ਪਏ ਆ ਤਾਂ ਉਹਨਾਂ ਦੀ ਗਿਣਤੀ ਅਫਸੋਸ ਨਾਲ ਵੱਧ ਰਹੀ ਆ. The number of people smoking in our community is increasing sadly. So we're going to talk about this and what does Sikhi say, what does Gurbani say, and practical tips how we can overcome this addiction. So ਸ਼ੁਰੂਆਤ ਦੇ ਵਿੱਚ ਪਹਿਲਾਂ ਗੁਰਬਾਣੀ ਸਾਨੂੰ ਕੀ ਦੱਸਦੀ ਹੈ ਤੰਬਾਕੂ ਬਾਰੇ. What does Gurbani tell us about tobacco? ਸੋ ਗੁਰੂ ਮਹਾਰਾਜ ਦਾ ਫਰਮਾਨ ਆ, ਗੁਰੂ ਰਾਮਦਾਸ ਜੀ ਪਾਤਸ਼ਾਹ ਦਾ ਫਰਮਾਨ ਆ, ਪਾਨ ਸੁਪਾਰੀ ਖਾਤੀਆ ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ. ਸੋ ਪਾਤਸ਼ਾਹ says the pan supari khatiya. So pan is, you might be familiar with the word pan, is a green leaf which people roll up and they put nicotine in there. So Maharaj pan ਦੀ ਗੱਲ ਕਰਦੇ ਆ, ਪਾਨ ਸੁਪਾਰੀ ਖਾਤੀਆਂ ਮੁੱਖ ਬੀੜੀਆਂ ਲਾਈਆਂ ਤੇ ਬੀੜੀਆਂ ਦੀ ਗੱਲ ਕੀਤੀਆਂ, talking about tobacco which people in their mouth. So Guru Sahib says what happens? ਇਹਨਾਂ ਦਾ ਨਤੀਜਾ ਕੀ ਆ? ਮਾਰਕ ਹਰ ਹਰ ਕਦੇ ਨਾ ਚੇਤੇ ਹੋ. ਜਿਹੜੇ ਬੰਦੇ ਇਹ ਕੰਮ ਕਰਦੇ ਆ ਉਹਦਾ ਇੱਕ ਜਿਹੜਾ consequence ਆ ਨਤੀਜਾ ਆ, the consequence of smoking and tobacco, Guru Sahib says is we forget ਵਾਹਿਗੁਰੂ. ਹਰ ਹਰ ਕਦੇ ਨਾ ਚੇਤਿਓ. ਫਿਰ ਕੀ ਹੁੰਦਾ? ਜਮ ਪਕੜ ਚਲਾਈਆਂ ਤਾਂ ਮਹਾਰਾਜ ਕਹਿੰਦੇ ਫਿਰ ਜਮ ਆਉਂਦਾ, ਮੌਤ ਆਉਂਦੀ ਹੈ ਤਾਂ ਮੌਤ ਲੈ ਜਾਂਦੀ ਹੈ. What people are saying today, tobacco kills on tobacco packets. ਅੱਜ ਤੰਬਾਕੂ ਦੇ ਪੈਕਟਾਂ 'ਤੇ ਲਿਖਿਆ ਫਿਰ ਤੰਬਾਕੂ ਪੀ ਕੇ ਮੌਤ ਆਊਗੀ. ਗੁਰਬਾਣੀ ਪਹਿਲਾਂ ਸਾਨੂੰ ਦੱਸ ਰਹੀ ਆ ਜਮ ਪਕੜ ਚਲਾਈਆਂ ਫਿਰ ਮੌਤ ਸਾਨੂੰ ਲੈਣ ਆਉਂਦੀ ਆ. ਸੋ ਸਿੱਖੀ ਵਿੱਚ ਤੰਬਾਕੂ ਬਾਰੇ ਕਈ ਸਾਖੀਆਂ ਵੀ ਹੈਗੀਆਂ. ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜਦੋਂ ਅਨੰਦਪੁਰ ਸਾਹਿਬ ਵੱਲ ਜਾ ਰਹੇ ਸੀ ਤਾਂ ਪਿੰਡਾਂ ਵਿੱਚੋਂ ਲੰਘ ਰਹੇ ਸੀ. ਸੋ ਗੁਰੂ ਸਾਹਿਬ ਗੋਇੰਗ ਟੂ ਅਨੰਦਪੁਰ ਸਾਹਿਬ, ਗੋਇੰਗ ਥਰੂ ਵਿਲੇਜਸ, ਤਾਂ ਪਾਤਸ਼ਾਹ ਦਾ ਨੀਲਾ ਘੋੜਾ ਜਿਹੜਾ ਸੀ ਗੁਰੂ ਸਾਹਿਬ's horse ਉਹ ਰੁਕ ਗਿਆ. ਅੱਗੇ ਜਿਹੜੇ ਖੜੇ ਸੀ ਪਿੰਡ ਦੇ ਲੋਕ ਉਹ ਪੁੱਛਣ ਫਿਰ ਪਾਤਸ਼ਾਹ ਤੁਸੀਂ ਖੇਤ ਵਿੱਚ ਕਿਉਂ ਨਹੀਂ ਲੰਘ ਰਹੇ, ਲੰਘ ਜਾਓ, why you not passing through the field? ਤਾਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਕਹਿੰਦੇ ਮੇਰਾ ਨੀਲਾ ਘੋੜਾ ਮੇਰਾ ਨੀਲਾ ਘੋੜਾ ਤੰਬਾਕੂ ਦੇ ਖੇਤ ਵਿੱਚ ਲੰਘਣ ਨੂੰ ਤਿਆਰ ਨਹੀਂ. My horse is not willing to go through a tobacco field. So ਇੰਨਾ ਕੁ ਮਤਲਬ ਸਖਤਾਈ ਜਾਂ ਕਹਿ ਸਕਦੇ ਇੰਨੀ ਮਤਲਬ ਇੱਕ ਸਟਰੋਂਗ ਮੈਸੇਜ ਹੈ ਸਿੱਖ ਧਰਮ ਵਿੱਚ ਕਿ ਤੰਬਾਕੂ ਨੂੰ ਹੱਥ ਲਾਉਣਾ ਕੀ ਗੁਰੂ ਸਾਹਿਬ ਦੀ ਕੀ ਨੀਲਾ ਘੋੜਾ ਜਿਹੜਾ ਸੀ ਉਹ ਤੰਬਾਕੂ ਦੇ ਖੇਤ ਵਿੱਚ ਨਹੀਂ ਲੰਘਿਆ. ਸੋ ਗੁਰੂ ਸਾਹਿਬ's horse did not even go in the field, let alone talk about Sikhs. So we're going to be talking about now, we were talking about some Sakhis at the end. ਅਸੀਂ ਭਾਈ ਜੈ ਸਿੰਘ ਦੀ ਸਾਖੀ ਬਾਅਦ ਵਿੱਚ ਸੁਣਾਉਂਗੇ, ਪਰ ਪਹਿਲਾਂ ਅਸੀਂ ਦਾਸ ਵੀਰ ਬਲਰਾਜ ਸਿੰਘ ਉਹਨਾਂ ਨੇ ਗੱਲਬਾਤ ਕਰਨੀ ਹੈ. ਫਿਰ ਤੰਬਾਕੂ ਪੀਣ ਦਾ ਉਹਦਾ ਕੌਨਸੀਕੁਐਂਸਿਸ ਕੀ ਆ, ਇਫੈਕਟਸ ਕੀ ਆ, ਲੋਕੀ ਪੀਂਦੇ ਕਿਉਂ ਆ. ਸੋ ਭਾਜੀ ਉਹਨਾਂ ਨਾਲ ਗੱਲ ਕਰਦੇ. ਸੋ ਭਾਜੀ why do people actually smoke? Because my understanding ਪਹਿਲਾਂ ਤੁਸੀਂ ਵੀ ਪੀਂਦੇ ਹੁੰਦੇ ਸੀ before ਤੁਸੀਂ in your earlier life ਨਾ ਗੁਰਸਿੱਖੀ ਤੋਂ ਪਹਿਲਾਂ. ਸੋ ਲੋਕੀ ਪੀਂਦੇ ਕਿਉਂ? why do people smoke? ਇੱਕ ਤਾਂ boredom ਹੁੰਦੀ ਆ, ਬੰਦਾ gets bored sometimes, ਹੈ ਨਾ. So you have sometimes plenty of time on your hands, you sit at home, don't do anything, so boredom leads to smoking, है ना. Okay. ਤੇ ਇੱਕ ਤਾਂ ਜਿਹੜੀ the main thing in this ਮੇਰੇ ਖਿਆਲ ਜਿਹੜੀ ਸੰਗਤ ਆ, ਜੇ ਤੁਸੀਂ ਮਾੜੀ ਸੰਗਤ ਕੋ ਰੱਖਣੀ ਜਿਹੜੇ ਸਿਗਰਟ ਪੀਂਦੇ ਆ, there could be friends, ਦੋਸਤ ਹੋ ਸਕਦੇ ਆ, there could be family ਵਾਲੇ, ਘਰ ਵਾਲੇ ਬੰਦੇ, cousins, ਕਾਫੀ ਬੰਦੇ, ਕਾਫੀ ਨੌਜਵਾਨ ਸਾਡੇ ਸਿਗਰਟ ਤੰਬਾਕੂ ਪੀਣ ਲੱਗ ਪਏ ਆ. ਤੁਸੀਂ ਨੋਟ ਕੀਤਾ in like ਜਦੋਂ when you were younger and now, have you noticed in our community a change in the consumption of tobacco? with ਤੰਬਾਕੂ ਦੀ ਵਰਤੋਂ ਸਾਡੀ ਕਮਿਊਨਿਟੀ 'ਚ
ਕਿ ਥੋੜਾ ਤੁਸੀਂ ਦੇਖਿਆ ਤਾਂ ਕੋਈ ਚੇਂਜ ਆਇਆ? ਹਾਂਜੀ ਚੇਂਜ ਆ ਵੀ ਸਾਡੀ ਹੁਣ ਜਿਹੜੀ ਕਮਿਊਨਿਟੀ ਆ ਉਹ ਤੰਬਾਕੂ ਜ਼ਿਆਦਾ ਪੀਣ ਲੱਗ ਪਏ ਆ ਫਰਮ ਬਿਫੋਰ। ਅੱਗੇ ਤਾਂ ਜਿੱਦਾਂ ਆਪਾਂ ਪਹਿਲਾਂ ਕਿ ਗੱਲਾਂ ਕਰਦੇ ਸੀਗੇ ਤੇ ਅੱਗੇ ਜਿੱਦਾਂ ਉਹਨਾਂ ਨੇ ਲੁੱਕ ਕੇ ਸਿਗਰਟਾਂ ਪੀਣੀਆਂ cigarette tobacco pina. ਮੈਨੂੰ ਯਾਦ ਹੈ ਛੋਟੇ ਹੁੰਦੇ like weddings we did see people used to smoke at weddings but they used to hide in the toilets or hide in the car park or somewhere where nobody could see them. ਹਾਂਜੀ ਪਰ ਹੁਣ ਤਾਂ ਮੋਰੇ ਪੀਂਦੇ ਆ ਹੁਣ ਤੁਸੀਂ ਮੋਰੇ ਐਂਟਰੈਂਸ ਤੇ ਜਾਵੋ ਕੋਈ ਸ਼ਰਮ ਦਾ ਗੱਲ ਨਹੀਂ ਕੋਈ ਰਿਸਪੈਕਟ ਨਹੀਂ ਕੋਈ ਸਤਿਕਾਰ ਹੀ ਨਹੀਂ ਰਹਿ ਗਿਆ ਉਹਨਾਂ ਦਾ ਸੋ ਦੇ ਨਾਟ ਸਕੈਰਡ ਫਰਮ ਨਥਿੰਗ ਨਾਓ ਤਾਂ ਆਪਣੇ ਨੌਜਵਾਨ ਤਾਂ ਛੱਡ some of our sisters are smoking ਕੁੜੀਆਂ ਵੀ ਲੱਗ ਗਈਆਂ ਹੈ ਨਾ ਹੁਣ ਆ ਜਿਹੜਾ ਜ਼ਮਾਨਾ ਹੁਣ ਜਿਹੜਾ ਸਾਡਾ ਸਮਾਜ ਦੇ ਵਿੱਚ ਜਿਹੜਾ ਬਦਲ ਗਿਆ ਇਟਸ ਨਾਟ ਓਨਲੀ ਦ ਨੌਜਵਾਨ ਭੈਣਾਂ ਵੀ ਲੱਗੀਆਂ ਨਾ ਹੈ ਨਾ ਇਹ ਸੋ ਵੀਰ ਜੀ ਨੂੰ ਕਹਿੰਦੇ ਫਿਰ our sisters have also gone in the wrong direction as well as our brothers as well in smoking so ਜਿਹੜੇ ਜੇ ਇਹ ਸ਼ਰਮ ਜਿਹੜੀ ਕਹਿ ਸਕਦੇ ਆ ਉਹ ਸ਼ਰਮ ਹੌਲੀ ਜਿਹੜੀ ਸ਼ਰਮ ਆ ਉਹ ਕਹਿੰਦੇ the stigma attached to smoking has gone ਜਿੱਦਾਂ ਸ਼ਾਇਦ ਪੁਰਾਣੇ ਜ਼ਮਾਨੇ ਵਿੱਚ ਕੋਈ ਸ਼ਰਾਬ ਪੀਂਦਾ ਸੀ ਤਾਂ ਉਹ ਬੜੀ ਬੁਰੀ ਗੱਲ ਹੈ ਬੰਦਾ ਲੁੱਕ ਕੇ ਪੀਊਗਾ ਜਿਹੜਾ ਪੀਂਦਾ ਸੀ ਉਹ ਫਿਰ ਸ਼ਰਾਬ ਇੱਕ ਕਾਮਨ ਚੀਜ਼ ਬਣ ਗਈ ਘਰਾਂ ਵਿੱਚ ਨਾ ਮਿੰਦਾ ਸ਼ਰਾਬ ਪੀਂਦਾ so what now is tobacco perhaps slightly ਘਰ ਵਿੱਚ ਲੋਕੀ ਪੀਂਦੇ ਨਹੀਂ but is this become more socially acceptable हाँ more socially acceptable हो गया but then it comes down to our community again ਸਾਡੇ ਘਰ ਦੇ ਸਾਡੇ ਜਿਹੜੇ ਮਾਂ-ਬਾਪ ਸਾਡੇ ਚਾਚੀਆਂ ਤਾਈਆਂ ਭੂਆ whoever it could be they kind of accepting it a bit more not accepting it ਹੁਣ ਕਿੰਨੀ ਵਾਰੀ ਕਿਹਾ ਸਾਡੇ ਵੀ ਨਾ ਤੂੰ ਤੰਬਾਕੂ ਪੀ ਨਾ ਤੂੰ ਪੀ so I think they're getting tired of telling people not to smoke the kids ਮਤਲਬ ਬੰਦਾ ਐਂਡ ਦੇ ਬੰਦਾ ਹਾਰ ਕੇ ਥੱਕ ਕੇ ਬੰਦਾ ਕਹਿੰਦਾ ਚਲੋ ਠੀਕ ਹੈ ਪੀਂਦੇ ਸਾਡੇ ਕਰਕੇ ਤੇ ਛੱਡਣਾ ਨਹੀਂ ਇਹਨਾਂ ਨੇ ਓਕੇ ਮੈਨੂੰ ਯਾਦ ਹੈ ਮੈਂ ਇੱਕ ਵਾਰੀ ਬਾਬਾ ਸੰਘ ਗੁਰਦੁਆਰਾ ਦੇ ਨੇੜੇ ਉੱਤੇ ਕਾਰ ਪਾਰਕ ਕੀਤੀ ਸੀ ਤਾਂ ਉੱਤੇ ਕੋਈ ਸ਼ਾਪਿੰਗ ਕਰਦਾ ਸੀ on the high street ਤਾਂ ਜਿਹੜਾ ਵਾਸ ਜਸਟ ਸਟੈਂਡਿੰਗ there ਐਂਡ ਇੱਕ ਨੌਜਵਾਨ ਸੀ ਨਾਲ ਲੱਗਦਾ ਸੀ ਉਹਦੀ ਭੈਣ ਲੱਗਦੀ ਸੀ ਨਾ that they've come from the ਗੁਰਦੁਆਰਾ how do I know they've come from the ਗੁਰਦੁਆਰਾ because ਮੁੰਡਾ ਵੈਸੇ ਮੋਨਾ ਸੀ ਬਾਲ ਆਪਣੇ ਕੱਟੇ ਸੀ ਪਰ ਉਹਨੇ ਰੁਮਾਲ ਬੰਨਿਆ ਸੀ ਸਿਰ ਤੇ ਸੋ ਰੁਮਾਲ ਬੰਨਿਆ ਹੱਥ ਵਿੱਚ ਕੜਾ ਪਾਇਆ ਤਾਂ ਲੱਗਦੀ ਸੀ ਭੈਣ ਮਤਲਬ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲੇ as you can see in the walking the direction towards the shops ਮੈਂ ਦੂਸਰੀ ਡਾਇਰੈਕਸ਼ਨ ਜਾ ਰਿਹਾ ਸੀ ਐਂਡ ਉਹਨੇ ਹੱਥ ਵਿੱਚ ਸਿਗਰਟ ਫੜੀ ਆ and he's literally come out the ਗੁਰਦੁਆਰਾ and he's just smoking ਤਾਂ ਉਹਦਾ ਮੈਨੂੰ ਵੇਖ ਕੇ ਉਹਨੇ ਪਹਿਲਾਂ ਮੈਨੂੰ ਵੱਲ ਵੇਖਿਆ ਮੈਂ ਉਹਦੇ ਵੱਲ ਵੇਖਿਆ ਉਹਨੇ ਫਿਰ ਆਪਣਾ ਸਿਗਰਟ ਨਹੀਂ ਥੋੜ੍ਹਾ ਜਿਹਾ ਪਿੱਛੇ ਰੱਖ ਲਿਆ ਤਾਂ ਫਿਰ ਪਰ ਮੇਰੇ ਵਿੱਚ ਸ਼ੌਕ ਤਾਂ ਇਸ ਇੱਥੇ ਤੱਕ ਸਾਡੀ ਜਿਹੜੀ ਹਾਲਾਤ ਹੈ ਕਮਿਊਨਿਟੀ ਦੀ ਇੱਥੇ ਤੱਕ ਆ ਗਈ ਆ ਸੋ ਵੀਰ ਜੀ I just want to share when did you start smoking is it at a young age when do people start to smoke ਅੱਜ ਕੱਲ੍ਹ because ਜਿਹੜੇ ਪੇਰੈਂਟਸ ਵੀ ਵੇਖਦੇ ਆ ਬਜ਼ੁਰਗ ਵੀ ਵੇਖ ਰਹੇ ਆ what do they need to be aware of when do people become vulnerable to the habit of smoking I started smoking when I was about 13 years old 13 so secondary school secondary school but I tried it when I was in junior school maybe 10 or 11 ਅੱਛਾ primary school ਵਿੱਚ ਸ਼ੁਰੂ ਕਰ ਲਿਆ 10-11 ਸਾਲ ਤੱਕ ਹਨਾ ਇਹਦੀ ਕੋਈ ਏਜ ਨਹੀਂ ਹੁੰਦੀ ਜੇ ਆਪਾਂ ਇਦਾਂ ਗੱਲ ਕਰਦੇ ਆ ਫਿਰ ਆਪਾਂ ਕਹਿੰਦੇ ਆ ਜਿੱਦਾਂ ਬਾਣੀ 'ਚ ਵੀ ਲਿਖਿਆ ਹੋਣਾ ਜਿਹੜਾ ਕੁਛ ਸਾਡੇ ਪੇਰੈਂਟਸ ਨੇ ਕਰਨਾ ਉਹੀ ਚੀਜ਼ ਆਪਾਂ ਕਰਨੀ ਮਾਈ ਡੈਡ ਯੂਜ਼ਡ ਟੂ ਸਮੋਕ ਹਨਾ ਤੁਹਾਡੇ ਸਾਹਮਣੇ ਸਮੋਕ ਕਰਦੇ ਸੀ ਹਾਂਜੀ ਸਾਡੇ ਸਾਹਮਣੇ ਸਮੋਕ ਕਰਦੇ ਸੀ ਘਰ ਦੇ ਵਿੱਚ ਹਾਂਜੀ ਘਰ ਦੇ ਵਿੱਚ ਲਿਵਿੰਗ ਰੂਮ ਵਿੱਚ ਬੈਠ ਕੇ ਹਨਾ ਸੋ when we was young ਮੈਂ ਪਹਿਲੀ ਵਾਰੀ ਸੁਣਿਆ because I've heard ਲੋਕੀ ਗਾਰਡਨ ਜਾ ਕੇ ਪੀਂਦੇ ਪਰ ਆਪਨੇ ਅੱਛਾ ਪਹਿਲੀ ਵਾਰ ਵਿੱਚ in the living room ਹਨਾ on ਪੁਰਾਣੇ ਸਟਾਈਲ ਦੇ ਸੀਗੇ ਸਾਡੇ ਡੈਡੀ so my baba used to smoke and he used to smoke till he was 95 ਸੀਗਾ ਮੇਰੇ ਖਿਆਲ ਉਹ ਵੀ ਤੁਹਾਡੇ ਸਾਹਮਣੇ ਉਹ ਵੀ ਸਾਡੇ ਸਾਹਮਣੇ ਹੀ ਹੈ ਹਨਾ ਉਹ ਜਿਹੜਾ ਇੰਡੀਆ ਰਹਿੰਦੇ ਕਿ ਪਰ ਜਦੋਂ ਵੀ ਇੱਧਰ ਆਉਂਦੇ ਹੈਗੇ ਫਿਰ ਉਹਨਾਂ ਨੇ ਸਿਗਰਟ ਪੀਣੀ ਆ ਹਨਾ ਇੰਡੀਆ 'ਚ ਹੀ ਪੀਂਦੇ ਸੀ ਹਾਂਜੀ ਇੰਡੀਆ 'ਚ ਹੀ ਪੀਂਦੇ ਸੀ ਇੰਡੀਆ ਵਿੱਚ ਵੀ ਪੀਂਦੇ ਸੀ ਹਾਂਜੀ ਇੰਡੀਆ ਵਿੱਚ ਹੀ so my knowledge on this is ਵੀ ਜਿਵੇਂ ਹੁਣ ਜਿੱਦਾਂ ਬਾਬਾ ਪੀਂਦਾ ਸੀ ਸਾਡਾ ਤੇ ਫਿਰ ਮੇਰਾ ਡੈਡੀ ਜੀ ਵੀ ਪੀਂਦਾ ਸੀ ਮੇਰਾ ਫਾਦਰ ਸਾਹਿਬ ਵੀ ਪੀਂਦਾ ਹੈਗਾ ਉਹ ਵੀ ਕਰਕੇ ਆਪਣੇ ਡੈਡੀ ਵੱਲ ਦੇਖ ਕੇ ਪੀਣ ਲੱਗ ਪਿਆ I think ਹਨਾ ਤਾਂ ਮੈਂ ਆਪਣੇ ਡੈਡੀ ਵੱਲ ਦੇਖ ਕੇ ਮੈਂ ਪੀਣ ਲੱਗ ਪਿਆ ਮੈਂ ਜਿਹੜਾ 10 years old ਸੀਗਾ my father he used to be smoking sometimes his cigarettes used to be lying about ਡੱਬੀ ਪਈ ਹੋਣੀ ਨਾ ਅੱਛਾ ਹਨਾ ਤੇ ਫਿਰ ਮੈਂ ਕੱਢ ਲੈਣੀ ਆ ਮੈਂ ਵੀ ਫਿਰ ਟਰਾਈ ਕਰਨਾ ਵੀ ਦੇਖਦਾ ਰਹਿਣਾ ਵੀ ਡੈਡੀ ਕਰਦਾ ਆ ਵੀ ਮੈਂ ਵੀ ਦੇਖ ਲਓ ਵੀ ਕੀ ਆ ਵਿੱਚ ਤੇ ਫਿਰ from there habits can start ਹਨਾ
ਵੀ ਹਾਂ ਵੀ ਇੱਕ ਦੋ ਵਾਰੀ ਪੀ ਲਿਆ ਫਿਰ ਇੱਕ ਦੋ ਹੋ ਲਿਆ ਜਿਹਨੇ ਫਰੈਂਡਾਂ ਨਾਲ ਬਾਹਰ ਜਾ ਕੇ ਪੀ ਲੈਣੀਆਂ ਆ ਤਾਂ ਜਦੋਂ ਤੁਸੀਂ ਹੁਣ ਜਦੋਂ ਮੈਂ ਲੰਘਦਾ ਹੁੰਦਾ ਸਮਨ ਸਮੋਕਿੰਗ ਬਹੁਤ ਭੈੜੀ ਮੈਂ ਆਉਂਦੀ ਆ ਬਹੁਤ ਇੰਨੀ ਆਉਂਦੇ ਮੈਂ ਤਾਂ ਬਹੁਤ ਖਿੱਚ ਆਉਂਦੀ ਜਦੋਂ somebody smoking ਤਾਂ is not a good because I listened to a radio show ਗੋਰਿਆਂ ਦਾ ਕੋਈ radio show ਚੱਲਦਾ ਸੀ and they said please ring in and tell us if anybody says smoking was the best thing they've done in their life ਜੇ ਕੋਈ ਫੋਨ ਕਰਕੇ ਦੱਸੋ ਜੇ ਤੰਬਾਕੂ ਪੀਣਾ ਸਭ ਤੋਂ ਵਧੀਆ ਤੁਹਾਡਾ ਕੋਈ ਤੁਸੀਂ ਇਹ ਕੰਮ ਕੀਤੇ ਜ਼ਿੰਦਗੀ ਦੇ ਵਿੱਚ ਸੱਚ ਜਾਣੋ ਮੈਂ ਗਾਰ ਦੇ ਵਿੱਚ ਸੀ ਲਿਸਨ ਟੂ ਦ ਰੇਡੀਓ ਸ਼ੋ ਤੇ ਇੱਕ ਬੰਦੇ ਨੇ ਨਹੀਂ ਫੋਨ ਕੀਤਾ ਗੋਰਿਆਂ ਦਾ ਸ਼ੋ ਸੀ ਇੱਕ ਬੰਦੇ ਨੇ ਨਹੀਂ ਫੋਨ ਕੀਤਾ that what I did is a good I love it everybody said I hate it ਪਰ ਅਸੀਂ ਇਹ ਤੋਂ we can't give up ਹੈ ਨਾ ਅਸੀਂ so look when you were smoking what made you continue to smoke see even then ਤੁਸੀਂ ਟਰਾਈ ਕੀਤਾ ਨਾ ਮੈਂ ਟਰਾਈ ਕੀਤੀ ਫਿਰ ਤੇ ਮੈਂ ਟਰਾਈ ਕਰਕੇ ਛੱਡਤੀ ਫਿਰ ਜਦੋਂ ਸਕੂਲ ਜਾਂਦੇ ਸੀ ਆਪਾਂ ਹੁਣ ਜਦੋਂ ਪਹਿਲਾ ਸੈਕੰਡ ਈਅਰ 12-13 ਸਾਲ ਦਾ ਹੈਗਾ ਫਿਰ ਜਿਹੜੇ ਸਕੂਲੇ ਹੁਣ ਆਪਾਂ ਯੂਕੇ 'ਚ ਰਹਿੰਦੇ ਆ I mean ਯੂਕੇ ਤਾਂ ਛੱਡ ਸਾਰੀ ਵਰਲਡ 'ਚ ਵੀ ਇੱਦਾਂ ਹੁੰਦਾ ਆ we don't notice it ਹੈ ਨਾ ਤੇ ਫਿਰ ਜਿਹੜੀ ਸੰਗਤ ਸੀ ਸਕੂਲੇ ਉਹਨਾਂ ਨੇ ਮੈਨੂੰ ਕਹਿਣਾ ਫਿਰ ਚੱਲ ਸਿਗਰਟ ਪੀ ਲਾ ਬ੍ਰੇਕ ਟਾਈਮ ਪਲੇ ਟਾਈਮ ਬਿਹਾਈਂਡ ਦ ਬਾਈਕ ਸ਼ੈਡਸ so it's peer pressure okay ਤੁਸੀਂ ਇੱਕ ਹਫ਼ਤੇ 2 ਹਫ਼ਤੇ ਲੰਘ ਸਕਦੇ ਆ ਕਹਿ ਸਕਦੇ ਵੀ ਨਹੀਂ ਪਰ ਜੇ ਤੁਸੀਂ ਉਹਨਾਂ ਨਾਲ ਰਹਿਣਾ ਫਿਰ ਆਫਟਰ 10 ਟਾਈਮਸ ਯੂ ਗੋਨਾ ਸੇ ਯੈਸ ਠੀਕ ਹੈ ਆਪਣਾ ਬ੍ਰੇਕ ਦਾ ਟਾਈਮ ਆ ਗਿਆ ਟਾਈਮ ਬਹੁਤ ਛੇਤੀ ਲੰਘ ਜਾਂਦਾ ਸੋ ਵੀ ਕੰਟੀਨਿਊ ਟਾਕਿੰਗ ਅਬਾਊਟ ਹੁਣ ਵੀ ਟਾਕਡ ਅਬਾਊਟ ਤੰਬਾਕੂ ਇੱਕ ਮਹਾਰਾਜ ਦੇ ਸਮੇਂ ਦੀ ਗੱਲ ਕੀਤੀ ਆ ਸਾਖੀ ਵੀ ਟਾਕ ਅਬਾਊਟ ਵਾਟ ਗੁਰਬਾਣੀ ਸੇਜ਼ ਵੀਰ ਜੀ ਆਪਣਾ ਐਕਸਪੀਰੀਅੰਸ ਤੇ ਲੋਕੀ ਤੰਬਾਕੂ ਪੀਂਦੇ ਕਿਉਂ ਐਂਡ ਵੀ ਗੋਇੰ ਇਨ ਦ ਨੈਕਸਟ ਪਾਰਟ ਆਫ ਦ ਸ਼ੋ ਆਫਟਰ ਦ ਬ੍ਰੇਕ ਫਿਰ ਅਸੀਂ ਇਹ ਜਿਹੜੀ ਹੈਬਿਟ ਤੋਂ ਅਸੀਂ ਕਿੱਦਾਂ ਦੂਰ ਹੋ ਸਕਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Welcome back to the Everyday Sikhi Show. In the studio we have Bhai Balraj Singh ji which we're talking about tobacco. So ਅੱਜ ਦਾ ਜਿਹੜਾ ਆਪਣਾ ਵਿਸ਼ਾ ਟੌਪਿਕ ਹੈ ਤੰਬਾਕੂ ਬਾਰੇ ਆ ਸੋ ਪਹਿਲਾਂ ਅਸੀਂ ਗੁਰਬਾਣੀ ਕੀ ਕਹਿੰਦੀ ਆ ਤੰਬਾਕੂ ਬਾਰੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨੀਲੇ ਘੋੜੇ ਦੀ ਸਾਖੀ ਦੱਸੀ ਆ the story of Guru Gobind Singh ji's horse not entering a tobacco field and then we've been discussing with Bhai Balraj Singh ji why do people start smoking so we've come down to copying parents bad role models peer pressure and boredom so ਇਹ ਥੋੜ੍ਹਾ ਜਿਹਾ ਅਸੀਂ ਵਿਚਾਰ ਹਜੇ ਤੱਕ ਅਸੀਂ ਕੀਤੀ ਆ ਸੋ ਅਸੀਂ ਆਪਣਾ ਗਾਹਾਂ before we talk about how we can come off smoking ਫਿਰ ਸਿੱਖੀ ਵਿੱਚ ਇੱਕ ਸਾਖੀ ਹੁੰਦੀ ਆ ਹਿਸਟੋਰੀਕਲ ਇਤਿਹਾਸਕ ਘਟਨਾ ਹੁੰਦੀ ਆ where a ਗੁਰਸਿੱਖ of the name of ਸ਼ਹੀਦ ਭਾਈ ਜੈ ਸਿੰਘ ਉਹਨਾਂ ਦਾ ਨਾਮ ਖਲਕਟ ਕਰਕੇ ਯਾਦ ਕੀਤਾ ਜਾਂਦਾ ਆ ਖਲਕ meaning skin cut meaning was cut off ਭਾਈ ਜੈ ਸਿੰਘ ਜੀ this is in 1753 1753 ਦੀ ਗੱਲ ਆ ਤਾਂ ਮੁਗਲ ਮਾਜਰਾ ਪਿੰਡ ਦਾ ਨਾਮ ਆ that's the name of the village about 5 kilometers or so from ਪਟਿਆਲਾ ਉੱਤੇ ਉਸ ਸਮੇਂ ਭਾਈ ਸਾਹਿਬ ਜੀ ਉੱਤੇ ਗਵਰਨਰ ਮੁਗਲਾਂ ਦਾ ਲੰਘ ਰਿਹਾ ਸੀ the Mughal governor was going past ਤਾਂ ਭਾਈ ਸਾਹਿਬ ਨੂੰ ਆਖਿਆ ਗਿਆ ਫਿਰ ਤੁਸੀਂ ਇਹ ਮੁਗਲ ਦਾ ਜਿਹੜਾ ਸਮਾਨ ਆ ਚੁੱਕੋ pick up the luggage of the governor ਕਿਉਂਕਿ ਭਾਈ ਸਾਹਿਬ ਜੀ ਮਜ਼ਦੂਰੀ ਕਰਦੇ ਸੀ he was a worker so he was asked to pick up the luggage of the governor ਭਾਈ ਸਾਹਿਬ ਨੇ ਆਖਿਆ ਸ਼ੱਕ ਸੀ he suspected there's something not right with what he was being asked to pick up so ਉਹਨਾਂ ਨੇ ਪੁੱਛਿਆ ਫਿਰ ਇਹ ਸਮਾਨ ਵਿੱਚ ਕੀ ਆ ਪਹਿਲਾਂ ਦੱਸਿਆ ਨਹੀਂ ਉਹਨਾਂ ਨੇ ਸ਼ੱਕ ਕੀਤੀ he suspected it's ਤੰਬਾਕੂ ਤਾਂ ਨਹੀਂ is not tobacco in there ਜਿਹਨੂੰ ਇੰਨੀ ਗੱਲ ਕਹੀ ਤਾਂ ਉਹਨਾਂ ਨੇ ਕਿਹਾ ਤੰਬਾਕੂ ਆ ਤਾਂ ਭਾਈ ਜੈ ਸਿੰਘ ਕਹਿੰਦੇ ਫਿਰ ਮੈਂ ਇਹਨੂੰ ਹੱਥ ਨਹੀਂ ਲਾ ਸਕਦਾ ਚੁੱਕਣ ਦੀ ਤਾਂ ਦੂਰ ਦੀ ਗੱਲ ਆ picking up is you know forget that I'm not going to touch this luggage but he's got tobacco in it ਮੁਗਲਾਂ ਨੇ ਆਖਿਆ ਫਿਰ ਜੇ ਤੂੰ ਤੰਬਾਕੂ ਨੂੰ ਨਹੀਂ ਚੁੱਕੂਗਾ ਬੈਗ ਨਹੀਂ ਚੁੱਕੂਗਾ if you don't pick up the bags
ਅਸੀਂ ਤੈਨੂੰ ਮਾਰ ਦੂੰਗੇ, we kill you. ਭਾਈ ਜੈ ਸਿੰਘ ਕਹਿੰਦੇ ਮੈਂ ਮਰ ਜਾਊਗਾ, I'll die, but I will not pick up the bags. So ਭਾਈ ਜੈ ਸਿੰਘ ਜੀ was arrested. ਭਾਈ ਜੈ ਸਿੰਘ ਨੂੰ ਪੁੱਠਾ ਲਮਕਾ ਕੇ, was tied upside down to a tree, ਦਰਖਤ ਨਾਲ ਪੁੱਠਾ ਲਮਕਾ ਕੇ ਤੇ ਉਹਨਾਂ ਦੀ ਖੱਲ ਲਹਾਈ ਗਈ ਸੀ. He was skinned alive just for not touching tobacco. ਸਿਰਫ ਉਹਨਾਂ ਨੂੰ ਨਹੀਂ ਸ਼ਹੀਦ ਕੀਤਾ ਗਿਆ, ਉਹਨਾਂ ਦੇ 2 ਬੇਟੇ, his 2 sons, ਉਹਨਾਂ ਦੀ ਸਿੰਘਣੀ, his wife, ਤਾਂ ਉਹਨਾਂ ਦੀ ਨੂੰਹ, ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਸ਼ਹੀਦ ਕੀਤਾ. ਇੱਕ ਨੂੰਹ ਤਾਂ ਉਹਨਾਂ ਦੇ ਉਹ ਪ੍ਰੈਗਨੈਂਟ ਸੀ, she was expecting the daughter-in-law. ਉਹ ਪਹਿਲਾਂ ਸੰਗਤ ਨੇ ਜਿਹੜੇ ਪਿੰਡ ਵਾਲੇ ਸੀ ਉਹਨਾਂ ਨੂੰ ਬਾਹਰ ਕਿੱਥੇ ਪਹੁੰਚਾ ਦਿੱਤਾ ਸੀ, ਉਹ ਬਚ ਗਏ ਸੀ. The rest of the family became shaheed. So very powerful in Sikh history. ਇੱਥੇ ਤੱਕ ਸਿੱਖ ਤੰਬਾਕੂ ਨੂੰ ਹੱਥ ਨਹੀਂ ਲਾਉਂਦੇ ਸੀ. ਰਹਿਤਨਾਮਾ ਆਉਂਦਾ ਆ ਭਾਈ ਨੰਦ ਲਾਲ ਜੀ ਦਾ, ਸੁਣ ਗੁਰਸਿੱਖ ਕੀ ਰਹਿਤ ਕੋ ਤਜੈ ਤੰਬਾਕੂ ਸੰਗ, listen to the ਰਹਿਤ if someone touches tobacco. ਕੀ ਕਰਨਾ ਚਾਹੀਦਾ, what should happen if someone touches tobacco? ਭਾਈ ਨੰਦ ਲਾਲ ਜੀ ਆਖਦੇ ਆ, ਮਰਨੀ ਮਰੇ ਤੋਂ ਅਤ ਭਲਾ ਜਗਤ ਝੂਠ ਨਹਿ ਅੰਗ, ਮਰਨਾ ਚੰਗਾ, is better to die than touch tobacco. ਜਗਤ ਝੂਠ which is the pollutant of the world. So ਆਓ ਅਸੀਂ ਵਾਪਸ ਭਾਈ ਬਲਰਾਜ ਸਿੰਘ ਨਾਲ ਗੱਲ ਕਰਦੇ ਆ. So ਭਾਜੀ, we talked about why people smoke, and can we talk about, so how many years did you smoke? I smoked since I was 13 up until last year. Vaheguru. So you're talking an average of 26 years. 26 years. 26 years. 26 ਸਾਲ, 26 years ਤੁਸੀਂ ਤੰਬਾਕੂ ਪੀਤਾ, you smoked tobacco. And ਜਿਹੜਾ tobacco, people just say ਚਲੋ ਤੰਬਾਕੂ ਹੀ ਆ, and they don't sometimes, is because we can become okay with it. But what can tobacco lead to, and what are the effects of smoking tobacco? Okay. Tobacco, it can lead to bigger things. For example, from tobacco you can start smoking weed. ਜਿਹੜੀ ਭੰਗ ਪਾਉਂਦੇ ਆ, ਹਾਂਜੀ ਕੈਨਵਿਸ ਜਿਹੜੇ ਮੁੰਡੇ ਭੋਰ ਕੇ ਸਿਗਰਟ ਵੱਟਦੇ ਆ, ਤੇ ਉਸ ਤੋਂ ਬਾਅਦ it can lead to bigger drugs. alcohol ਤੋਂ ਜਿੱਦਾਂ ਹੁਣ alcohol ਤਾਂ ਉਹ ਤਾਂ ਗਰੰਟੀ ਆ near enough, ਜਿਹੜਾ ਬੰਦਾ ਸਿਗਰਟ ਪੀਂਦਾ ਉਹਨੇ ਸ਼ਰਾਬ ਵੀ ਪੀਣੀ ਨਾਲ, ਉਹ ਦੋਨੇ ਟੀਮ ਹੀ ਆ, ਪੈਰ ਹੀ ਆ ਜਿੱਦਾਂ, ਹਨਾ. ਸੋ ਜਿੱਦਾਂ ਕੋਈ ਮੀਟ ਦੇ ਨਾਲ ਬੰਦਾ ਸ਼ਰਾਬ, ਮੀਟ, ਹਾਂਜੀ ਹੈ, ਉਹ ਦੋਨੇ ਸੇਮ ਹੀ ਆ ਜਿੱਦਾਂ, ਹਨਾ. ਫਿਰ ਜਿੱਦਾਂ tobacco ਤਾਂ you can go for alcohol, then from alcohol it can lead to drugs. ਜਿੱਦਾਂ ਵੀਡ ਹੁਣ ਤੁਸੀਂ ਸਮਝ ਲਓ, ਕੈਨਬਿਸ, that affects your brain, ਤੁਹਾਡਾ, ਹਾਂਜੀ ਹੈ, and your body as well, ਬੋਡੀ, ਸੋਚ, ਸਾਰਾ ਕੁਝ, ਬੰਦੇ ਦਾ ਮੈਂਟੈਲਿਟੀ ਚੇਂਜ ਹੋ ਜਾਂਦਾ, ਹਨਾ. ਤਾਂ tobacco smoking, how has it affected you? ਤੁਹਾਨੂੰ ਕੋਈ ਚੇਂਜਸ ਫੀਲ ਹੋਈਆਂ ਤੁਹਾਡੇ ਤੇ? ਹਾਂਜੀ ਹੋਇਆ. ਇੱਕ ਤਾਂ ਹੁਣ ਜਿੱਦਾਂ ਸਾਲ ਹੋਇਆ, ਇਸ ਬੀਨ, ਹੁਣ ਜਿੱਦਾਂ ਮਹਾਰਾਜ ਨੇ ਇੰਨੀ ਕਿਰਪਾ ਕੀਤੀ ਸਾਡੇ ਤੇ, ਉਹ ਵੀ ਥਰੂ ਸੰਗਤ, and so that changed my life, ਹਨਾ. ਤੁਸੀਂ ਅੰਮ੍ਰਿਤ ਕਦੋਂ ਛਕਿਆ? ਇੰਟਰਸਟ ਮੈਂ ਲਾਸਟ ਈਅਰ ਸਪਟੈਂਬਰ ਚ, ਨਾਲ ਤੁਸੀਂ ਤੰਬਾਕੂ ਛੱਡਿਆ, ਨਾਲ ਹੀ ਤੁਸੀਂ ਅੰਮ੍ਰਿਤ ਛਕ ਲਿਆ? ਨਹੀਂ, ਮੈਂ ਲਾਸਟ ਈਅਰ ਮਈ ਦੇ ਵਿੱਚ, ਅਪ੍ਰੈਲ ਮਈ ਦੇ ਵਿੱਚ ਪਹਿਲਾਂ ਮੀਟ ਛੱਡਿਆ ਮੈਂ. ਓਕੇ. ਉਹ ਵੀ ਮੈਨੂੰ ਸੰਗਤ ਚੰਗੀ ਮਿਲ ਗਈ ਸੀਗੀ. ਵਾਹਿਗੁਰੂ. ਉਹ ਜਿੱਦਾਂ Sikh Youth UK, ਹਾਂ ਠੀਕ ਆ, ਦੀਪਾ ਭਾਜੀ ਉਹਨੇ, ਉਹ ਸਾਰੇ ਸਿੰਘ ਸਿੱਖੀ ਆ, ਗੁਰਸਿੱਖ ਬੰਦੇ ਆ, ਉਹਨਾਂ ਦੀ ਸੰਗਤ ਦੇ ਚੇਂਜ ਵੀ, ਹਨਾ, ਬੇਸਿਕਲੀ. ਤੇ ਪਹਿਲਾਂ ਮੀਟ ਛੱਡਿਆ, ਫਿਰ ਸ਼ਰਾਬ ਛੱਡੀ, ਫਿਰ ਵੀਡ ਛੱਡਿਆ. So is the tobacco the hardest thing to give up? Tobacco was the hardest. ਅੱਛਾ, ਔਖੀ ਚੀਜ਼ ਹੈ ਛੱਡਣੀ, ਔਖੀ ਚੀਜ਼ ਆ. ਕਈ ਲੋਕੀ ਸਮਝਦੇ ਵੀ tobacco ਚੱਲ ਸਿਗਰਟ ਹੀ ਆ, ਉਹ tobacco ਵੀ ਡਰੱਗ ਹੀ ਆ, ਹਨਾ. ਉਹਦੇ ਵਿੱਚ ਵੀ ਨਸ਼ਾ, ਪਰ ਉਹ ਨਸ਼ਾ ਇੱਦਾਂ ਦਾ ਨਹੀਂ ਵੀ ਬੰਦਾ ਡਿੱਗਦਾ ਫਿਰਦਾ, ਉਹ ਨਸ਼ਾ ਉੱਦਾਂ ਹੀ ਸਦਾ ਹੀ ਆ, ਨਸ਼ਾ ਜਿੱਦਾਂ ਖੂਨ 'ਚ ਹੀ ਆ ਨਸ਼ਾ, ਹਨਾ. ਤੁਹਾਡੇ ਪਸੀਨੇ ਵਿੱਚ ਵੀ ਨਿਕਲਦਾ, comes out in your sweat, everything, yeah. So ਭਾਈ ਸਾਹਿਬ, because we're coming soon up to our time for the end of the show, the time flies by. So how can, ਜੇ ਕੋਈ ਇੱਥੇ ਮਾਤਾ ਜੀ ਵੇਖਦੇ ਆ, ਹਾਂਜੀ, ਜੇ ਕੋਈ ਪਿਤਾ ਜੀ ਤੇ ਕੋਈ ਵੇਖ ਰਹੇ ਆ, ਹੋ ਸਕਦਾ ਕੋਈ ਭੈਣ ਦਾ ਭਰਾ ਇੱਥੇ ਕੋਈ ਬੈਠੇ ਵੇਖਦੇ, and they want to help their loved one come off tobacco. ਉਹ ਚਾਹੁੰਦੇ ਵੀ ਮੇਰਾ ਪੁੱਤ, ਮੇਰੀ ਧੀ ਜਾਂ ਮੇਰਾ ਭਰਾ ਜਾਂ ਮੇਰੀ ਭੈਣ ਤੰਬਾਕੂ ਛੱਡੇ, ਹਨਾ. could be someone's husband or someone's wife, ਜੇ ਕੋਈ, ਹਨਾ, because it's reality ਸਾਰੀ ਹੈ, ਲੇਡੀਜ਼ ਵੀ ਅੱਜ ਕੱਲ੍ਹ ਪੀਂਦੀਆਂ. ਉਹ ਅਸੀਂ ਕੀ ਕਰ ਸਕਦੇ ਹਾਂ? ਸੋ ਪਹਿਲਾਂ ਅਸੀਂ what can the outsider do, ਤਾਂ ਫਿਰ ਜੇ ਅਸੀਂ ਬੇਨਤੀ ਕਿ if you can do what can the individual do, because I think most people, they might realise they want to give up but they don't know what to do. So can you give from both perspectives, how can loved ones help first? Okay, ਪਹਿਲੀ ਗੱਲ ਤਾਂ the first thing, obviously everybody that smokes would like to stop but they can't, it's a habit. Okay, that's number one. Everybody wants to stop, I can guarantee you this, ਪਰ ਨਹੀਂ ਛੱਡਣ ਦੀ ਕਰੀ ਆਦਤ ਆ, ਹਨਾ. So the first thing that's got to start doing, ਇੱਕ ਤਾਂ ਪਹਿਲਾਂ ਆਪਣੀ ਵਿਲ ਪਾਵਰ ਵੀ ਹੁੰਦੀ ਆ, ਹਾਂ, ਵੀ ਤੁਹਾਨੂੰ ਪਹਿਲਾਂ ਦਿਮਾਗ ਬਣਾਉਣਾ ਚਾਹੀਦਾ, ਕਈ ਸੰਗ ਦਾ ਮਾਈਂਡ ਸਟਰੋਂਗ, ਹਾਂਜੀ, ਮੇਕ ਯੋਰਸੈਲਫ ਸਟਰੋਂਗ. ਤੇ ਨੰਬਰ
two चीज़ हैगी अभी संगत, everything comes down to संगत, the company you keep, you know, the company that you keep, ना जिदा कहते नहीं जिदा जैसी संगत उसी रंगत, so if you got friends that gonna smoke, ये मुश्किल है थोड़ी भी आदत टूटनी नहीं, ठीक है, जे तुसी वो friend छाड़ दो, find somebody that doesn't smoke, it can change the ways and change your habits also, है ना, but then तुसी भी जिदा हम सिक्खी च भी मनो, मैं हम काफ़ी अरदासा की थी last year भी, गुरु महाराज ने भी मैं आप ही करके बड़ी बेनती करता हूँ कि भाई महाराज मेरी मदद कर, मेरी हेल्प कर, आ भी आदत है भी नहीं मैं करना चाहता। सो ये अरदास माँ बाप या कोई भैन भरा भी कर सकता है, तो बंदा इंडिविजुअल भी कर सकता है, सारे कर सकते हैं, भावें जिदा भैन होवे, भरावा होवे, माँ होवे, बाप होवे, जिदा बेटे होवे, do ardas for them, for them, they can do ardas for them, because थोड़ी अरदास ਜਿਹੜੀ ਅਰਦਾਸ ਆ ਬਹੁਤ ਪਾਵਰਫੁਲ ਚੀਜ਼ ਆ, ਐਦਾਂ ਨਹੀਂ ਵੀ ਸਿਰਫ ਇੱਕ ਹੀ ਬੰਦਾ ਕਰ ਸਕਦਾ, ਉਹਦੇ ਵਾਸਤੇ ਨਹੀਂ, ਆਪਾਂ ਹੋਰ ਕਿਸੇ ਲਈ ਵੀ ਕਰ ਸਕਦੇ ਅਰਦਾਸ ਵੀ ਉਹਦਾ ਸਾਰਾ ਕੁਝ ਠੀਕ ਹੋ ਜਾਵੇ ਵੀ ਮਹਾਰਾਜ ਕਿਰਪਾ ਕਰੇ। ਸੋ ਇਹਦੇ ਵਿੱਚ ਮੇਨਲੀ ਵਿਲ ਪਾਵਰ ਆ ਤੇ 50% ਵਿਲ ਪਾਵਰ ਆ ਤੇ 50% ਗੁਰੂ ਜੀ ਵੀ ਆ, ਹਨਾ, ਪਰ ਗੁਰੂ ਇਦਾਂ ਵੀ ਕਹਿੰਦਾ ਆ ਹਾਂ ਮੈਂ ਤੁਹਾਡੇ ਨਾਲ ਆ, ਸਾਥ ਦਿੰਦਾ, ਪਰ ਤੁਸੀਂ ਵੀ ਕੁਛ ਨਾ ਕੁਛ ਕਰੋ, ਇਦਾਂ ਥੋੜਾ ਵੀ ਮੇਰੇ ਤੋਂ ਸਾਰਾ ਕੁਝ ਛੱਡੋ। ਭਾਈ ਗੁਰਦਾਸ ਚਰਨ ਸ਼ਰਨ ਗੁਰ ਏਕ ਪੈਂਡਾ ਚਾਲ ਚਾਲ, ਟੇਕ ਵਨ ਸਟੈਪ ਟੂ ਦ ਗੁਰੂ, ਫਿਰ ਸਤਿਗੁਰੂ ਕੋਟ ਪੈਂਡਾ ਅਗਲੇ, ਫਿਰ ਗੁਰੂ ਟੇਕਸ ਦ ਰੈਸਟ ਆਫ ਸਟੈਪਸ, ਬਟ ਯੂ ਟੇਕ ਦ ਫਰਸਟ ਸਟੈਪ, ਯੂ ਟੇਕ ਦ ਫਰਸਟ ਸਟੈਪ, ਹਨਾ। And then if you really want it, ਇਹ ਛੱਡ ਸਕਦੇ, ਮੈਂ ਆਪਣੀ ਲਾਈਫ 'ਚ ਕਦੇ ਸੋਚਿਆ ਵੀ I can never stop smoking, never, ਮੈਂ ਕਈ ਵਾਰੀ ਟਰਾਈ ਵੀ ਕੀਤੀ, ਡਾਕਟਰ ਵੀ ਜਾਤਾ, ਨਿਕੋਟੀਨ ਪੈਚੇਸ, ਨਿਕਰੇਟ ਗਮ in the last 5-6 years, ਹਨਾ। ਮੈਨੂੰ ਕਈ ਮੁੰਡੇ ਕਹਿੰਦੇ ਵਿੱਚ ਮੈਂ ਜਾਣਦਾ ਜਿਹੜੇ ਸਮੋਕ ਕਰਦੇ ਆ, ਹੈਲਪ ਚਾਹੁੰਦੇ ਆ, ਉਹ ਕਹਿੰਦੇ ਭਾਜੀ ਮੈਂ I got patches, ਮੈਂ ਪਰ ਉਹ ਨਾ ਮੈਨੂੰ ਸੁਪਨੇ ਡਰਾਉਣੇ ਹੁੰਦੇ ਆ, get bad nightmares and stuff, ਸੋ ਜਿਹੜੇ ਪੈਚੇਸ ਆ ਉਹਦੇ ਵਿੱਚ ਨਿਕੋਟੀਨ ਆ, ਓਕੇ, ਤੇ ਜਿਹੜਾ ਗਮ ਆ ਉਹ ਜਿਹੜੀ ਜਿੱਦਾਂ ਸਵੀਟ ਜਿਹੀ ਹੁੰਦੀ ਆ ਉਹਦੇ ਵਿੱਚ ਨਿਕੋਟੀਨ ਆ, ਅੱਛਾ ਅੱਛਾ, ਠੀਕ, ਫਿਰ ਤੁਸੀਂ ਇੱਕ ਚੀਜ਼ ਛੱਡ ਕੇ ਦੂਸਰੀ ਚੀਜ਼ ਫੜ ਲੈਂਦੇ ਆ, ਉਹ ਵੀ ਔਖੀ ਛੱਡ ਹੋਣੀ ਆ, ਠੀਕ ਹੈ, ਹਨਾ। ਦ ਬੈਸਟ ਮੈਡੀਕੇਸ਼ਨ ਇਜ਼ ਮੈਡੀਟੇਸ਼ਨ, ਮਹਾਰਾਜ ਦਾ ਨਾਮ ਲਓ, ਸਿਮਰਨ ਕਰੋ, ਉਹ ਤੋਂ ਵੱਡੀ ਚੀਜ਼ ਤੁਹਾਨੂੰ ਕਿਤੇ ਨਹੀਂ ਲੱਭਣੀ ਪਾਓ। ਮੈਂ ਹੁਣ somebody sitting home ਕਹਿੰਦਾ it's easier said than done, ਕੋਈ ਬੰਦਾ ਘਰ ਬੈਠਾ ਆ, ਕੋਈ ਸਾਡਾ ਕੋਈ ਭਰਾ ਜਾਂ ਭੈਣ ਬੈਠੇ ਆ, and they've got ਉਹਨਾਂ ਨੂੰ ਇੱਕ ਖਿੱਚ ਪੈ ਗਈ, they've got this urge, I want to pick up the cigarette, is there something they can do instead, because you said boredom, so ਉਹ ਕਿ ਤੁਸੀਂ alternative ਕੋਈ ਲੱਭਿਆ ਸੀ ਫਿਰ ਜਦੋਂ ਕਈ ਵਾਰ ਹੱਥ ਵਿੱਚ people just hold something, because ਉਹੀ ਚੀਜ਼ you are exactly right, ਉਹ ਹੈਬਿਟ ਹੁੰਦੀ ਹੈ ਕਈ ਵਾਰੀ ਹੱਥ 'ਚ ਮੈਂ ਹੱਥ ਮੂੰਹ ਨੂੰ ਪਾਵਾਂ, ਤੇ it's the same as smoking, like, ਹੈ ਨਾ, so you got to break that habit as well. Or substitute it for something. Sweet khalo. I used to keep packet of mints or packets of sweets, anything to. Instead of picking up the cigarette, you're putting your sweet badam. You put a sweet, that's it, and then do Simran as well, obviously. Simran the naal ta bahut powerful. Whenever I felt weak, some people हाँ कहते होने अभी आप पता try कर रहे हैं Simran, मेरी तो नहीं ये एक होंदा, मैं आप में ਹੁਣ ਜਿੱਦਾਂ ਸਿੱਖੀ ਨੂੰ ਸਾਲ ਹੋਇਆ, ਮੈਂ ਅੱਗੇ ਪਹਿਲਾਂ ਸਕਿਨਹੈਡ ਮੁੰਨਾ ਹੁੰਦਾ ਸੀਗਾ, ਮੈਂ ਤੁਹਾਡੀ ਫੋਟੋ ਵੇਖੀ ਸੀ, ਦੇਖਿਆ ਸੀ, ਹਨਾ, ਜਿੰਨੇ ਵੀ ਕੰਮ ਸਾਰੇ ਮੈਂ ਦੇਖਿਆ ਦਾ, ਮੈਂ ਆਪ ਅੱਗੇ ਕਹਿੰਦਾ ਸੀਗਾ ਵੀ ਸਿੱਖੀ ਦੇ ਵਿੱਚ ਕੀ ਆ, ਐਵੇਂ ਹੀ ਆ, ਏਦਾਂ ਏਦਾਂ। Did you have cut hair when you did Simran? When you first? I had cut hair, yes. Okay, because I just want, because somebody, oh yeah, you have to be a singer or a singer to Simran. No, है ना, and all this is ਆ ਤਾਂ ਹੁਣ ਇੱਕ ਸਾਲ ਵੀ ਨਹੀਂ ਪੂਰਾ ਹੋਇਆ ਹਲੇ, so it's all, and I'm so happy, ਮੈਂ अपने महाराज ने दे नहीं सकता जितना कुछ मेरे लिए किया एक साल, है ना। Every day I say what can I do, I can try to be the best I can, है ना, and try to do seva for whoever we can, है ना। Now in order to stop you got to believe, महाराज ਵਿੱਚ deep ਤੁਸੀਂ ਇੱਕ ਤਾਂ ਪਹਿਲਾਂ ਦਿਲੋਂ believe ਕਰੋ, ਉੱਪਰ ਆਪਣੇ ਹੈਗਾ ਹਾਰਡ ਆ, ਮਿਹਨਤ ਪਾਉਣੀ ਪੈਂਦੀ ਆ, ਮਿਹਨਤ ਹਰ ਇੱਕ ਚੀਜ਼ ਪਾਉਣੀ ਪੈਂਦੀ ਆ, you have to put effort in everything, it's not going to happen on its own, है ना, and you leave yourself in महाराज's hand and company as well, sangat, if you really want it, it can happen. Look at me, I smoked for 26 years. 26 years. 26 years, every day cigarettes, 20 cigarettes a day, maybe more. ਉਹ ਵੀ ਸ਼ਰਾਬ ਦੇ ਨਾਲ, this, that, and basically overnight, ਹਾਂ 2-3 ਹਫ਼ਤੇ ਮੈਂ ਤੰਗੀ ਕੱਟੀ, ਝੂਠ ਥੋੜਾ ਆਪਾਂ ਬੋਲਣਾ, ਵੀ ਜਿੱਥੇ ਨੀਂਦ ਨਹੀਂ ਆਉਂਦੀ, sweats, and you know, feeling angry, agitated, because obviously ਤੁਹਾਡੀ ਬੋਡੀ ਮੰਗਦੀ ਨਿਕੋਟੀਨ ਡਰੱਗ ਹੈ ਜਿੱਦਾਂ, ਹੈ ਨਾ, and so ਉਹ 2-3 ਹਫ਼ਤੇ ਹੁੰਦਾ ਸਿਰਫ। ਪਰ ਜੋ ਫੈਮਿਲੀ ਸਪੋਰਟ, ਸੰਗਤ ਦਾ ਸਪੋਰਟ, ਮੈਂ ਆਪਣੀ ਫੈਮਿਲੀ ਸਾਰਾ ਦੱਸਦਾ ਵੀ ਮੈਂ ਸਿਗਰਟ ਛੱਡਣ ਲੱਗਾ ਆ, ਜੇ ਮੈਂ ਖਿਜਿਆ ਖੁਜਿਆ, you know, if I get angry, you know why, so there was all with me to support me, ਹੈ ਨਾ।
ਵੀਰ ਜੀ ਮਾਫ ਕਰਨਾ ਆਪਣਾ ਟਾਈਮ ਬਹੁਤ ਸਿੱਧੀ ਲੰਘ ਗਿਆ and the times come up for the end of the show. Just before ending ਭਾਜੀ any ਸ਼ੋਰਟ ਦੇ ਵਿੱਚ ਕੋਈ ਲਾਸਟ ਮੈਸੇਜ ਸਾਡੇ ਆਪਣੇ ਭੈਣ ਭਰਾ ਜਿਹੜੇ ਸੁਣਦੇ ਆ ਹੋ ਸਕਦਾ ਆਪਣੇ ਮਾਤਾਵਾਂ ਜਿਹੜੇ ਬਜ਼ੁਰਗ ਦੇਖਦੇ ਆ any just a quick message for them before we say fateh? Yes, stay away from bad company basically. Sometimes we have company you know, they might be good at heart but their habits are bad, smoking, drinking, doing drugs, etc. Anything is possible with our Vai Guruji's name, everything. I used to be not much into Guruji before, but after experiencing that this is the medication that you need, no nicotine patches, no doctors, jinni madad sada Guruji kar sakda ohne to mere khayal doctor bhi nahi kar sakda, and this is the truth, hai na. So inna ke mera baad Guru Govinda ਧੰਨਵਾਦ sir. If anybody wants to give any suggestions, needs any help, there should be email which appears on the bottom of the screen. ਜ਼ਰੂਰ ਸਾਨੂੰ email ਕਰਕੇ contact Akaal TV and we're here to help you. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ.